बिस्मिल्लाहिर्रहमानिर्रहीम, अस्सलाम वालेकुम तमाम दोस्तों। अज की इस बैठक में असं खुश आमदीद कहने सत बिस्मिल्ला जी आया दोस्तों। साडे चैनल की टीम अज रवा दवा है पिंड उपियां के सफर से। उपियां पिंड जिहड़ा ये पाकिस्तान की तहसील जफरवाल के एक छोटा जा पिंड है दोस्तों। सानू इस पिंड की फरमाइश भेजी है साढ़े एक मुस्तकिल व्यूअर साडे सबसक्राइबर पवन जी ने। पवन जी जिहड़े ने उन्हां दा जिहड़े दादा जी ने उन्हां दा ये पिंड है। उन्हां दे दादा जी का नाम सी गोरी राम और उन्हां दे एक भाई सन उहदा नाम सी शंकर दास। तो उन्होंने जोड़े वाल साहब सन उन्हों का नाम से बाबा सोनू। तो यह पिंड की जी वीडियो है असं उन्होंने फरमाइश से बना रहे हैं। तो इस वक्त असं पिंड उपियां के पहुँच चुके हैं। तो तुहानू दोस्तों ये तमाम जिन्हें भी पुरानी चीज़ा ने वह भी दिखावे और असं कोशिश करा कि इस पिंड सानू कोई ऐसा बजुर्ग मिले कि जोड़ा गौरी राम और शंकर दास को जानता होवे ते असी गपशप का जरा सिलसिला वधावे। दोस्तों इस वक्त तुसी व्यू देख रहे हो पिंड उपियां की जिहड़ी सेंटर च गली है। तो असी तुहानू दिखा रहे हैं पिंड का बिल्कुल जिहड़ा गुंजान आबाद इलाका है वह बिल्कुल छोटी जी गली है। दखण तो पहाड़ वाली साइड पर असी तुहानू दिखा रहे हैं। दोस्तों इस वक्त तुहाडी स्क्रीन पर पिंड उपियां का गौरमेंट प्राइमरी स्कूल है। तो तुसी नज़ारा कर सकते हो गौरमेंट प्राइमरी स्कूल उपियां। ए दोस्तों पिंड की शमाल और मशरक की जी नुक्कर है उत्थे वाकया है। इस साइड पर पिंड उपियां वाकया है। दोस्तों इस वक्त असी उपियां पिंड के दायरे के मौजूद हाँ। इत्थे एक बहुत ही पुराना पार्टीशन तो पहले का एक दरख्त है बोर्ड का। यह तुम देख सकते हो कि बड़ी स्क्रीन पर बहुत ही वड्डा बोर्ड का दरख्त है। यह दायरे के मौजूद है। नाल ही दायरे के नाल ही सामने तुम्हें मस्जिद नज़र आ रही है। यह अपनी व्यू तो तुम देखो अपनी स्क्रीन पर व्यू दायरे का उपियां पिंड का दायरा अपनी स्क्रीन पर देखो। अस्सलामुअलैकुम जी, क्या हाल जी? सुनाओ ठीक हो? सुनाओ क्या हाल जी? से ठीक है, ठीक है। तो उम्र अपनी किन्नी होगी जी? 103 साल हो गए। 103 साल, माशाल्लाह जी, माशाल्लाह। ते की नाम जी अपना? मोहम्मद शफी। मोहम्मद शफी। ते वाला साहब का की नाम जी? नानक। नानक। दसो ना सानू के 103 साल उम्र हो गई है? माशाल्लाह काफी उम्र है, काफी अच्छी सेहत है तुहाडी इस टाइम। जो 47 दी वंड हुई सी, आहो जो दो मुल्क हो गए, इथो लोग उठ के उधर चला गए, उथो उठ के लोग इधर आ गए, इस पिंड विच किन्ने के लोग गैर मुस्लिम लोग आबाद सन? इत आम लोग गैर मुस्लिम आबाद सन, वादे सन इथे, दे साढ़े 6-7 घर। अच्छा, मुसलमाना दे? मुसलमाना राजा दे। अच्छा, ते एक घर तेरिया दा ही? एक तेरिया दा ही। ते दो गुजरां दे हन। उन्हां दे की नाम सन? बस उन्हां दे जेड़े गुजरां दे नाम, एक दा नाम है शाबो। शाबो। पिंड विच उस वक्त गैर मुसलमान दे किन्ने घर सन? गैर मुसलमान सारे पिंड च जी जी उनके 40 घर। 40 घर। वो किन्ने के तुहानू नाम याद ने? ना मैनु बड़े याद, सारे याद। लवो नाम च किसे दा नाम याद है? जरा हां जेड़े एक बड़ा सियाणा है, उन्हां शहरा दे कृपा ही। शहरा ते कृपा? हां ठीक है। ते एक उन्हां जो होया मसरू। मसरू उन्हां दा परदादा। अच्छा, उन्हां दा परदादा ही। हां, मसरू ते गोपी। गोपी ए उन्हां दा मुंडा ही जलाया वा। जलाया था, यानी कि जलाया जेड़े हैं ना हिंदू बामण मालक जी जी 500 कमां दा रकबा ते गौरी दे शंकर जेड़े 125 कमां दे मालक हन। ਇਹ ਬਾਮਣਾ ਦਾ ਪਿੰਡ ਸੀ ਨਾ? ਇਹ ਬਾਮਣਾ ਦਾ ਪਿੰਡ ਸੀ। ਤੇ ਗੌਰੀ ਦਾ ਨਾਂ ਲਿਆ ਜੇ? ਆਹੋ, ਗੌਰੀ ਦੇ ਸੈਕਰ 125 ਕਮਾਂ ਦੇ ਮਾਲਕ ਹਨ। ਗੌਰੀ ਰਾਮ ਤੇ ਸ਼ੰਕਰ ਦਾਸ। ਸ਼ੰਕਰ ਦਾਸ ਤੇ ਬੰਦੋ ਲੰਬੜ। ਬੰਦੋ ਲੰਬੜ। ਹਾਂ, ਤੇ ਕੈਂਠੋ ਤੇ ਸੈਂਤੂ। ਕੈਂਠੋ ਤੇ ਸੈਂਤੂ। ਹਾਂ, ਤੇ ਰਾਮਚੰਦ। ਰਾਮਚੰਦ ਇਹ ਵੱਡੇ ਉਹਨਾਂ ਦੇ ਪਿਛਲੇ ਸਨ। ਇਹ ਉਹਨਾਂ ਦੇ ਪਿਛਲੇ ਸਨ। ਅੱਗੇ ਉਹਨਾਂ ਦੇ ਪੋਤਰੇ ਪੁੱਤਰ ਪੋਤਰੇ। ਇਹ ਜਿਹੜਾ ਲਿਆ ਦੱਸਦਾ ਤੁਹਾਨੂੰ ਪੁੱਛਦਾ ਨਾ, ਭਾਈ ਸ਼ੰਕਰ ਦਾ ਸ਼ਾਇਦ ਗੌਰੀ ਦਾ ਮੁੰਡਾ। ਹਾਂ,
ਇਹ ਜਦੋਂ ਹੋਇਆ ਨਾ ਗੌਰੀ ਦੇ ਘਰ ਤੇ ਉਹ ਕਮਾਨ ਦੀ ਝੋਕੀ ਲਾਇਆ ਚੁੰਬੇ ਤੇ ਤੇ ਉਹਨਾਂ ਬਾਹਰੋਂ ਬੱਚੇ ਆਣ ਕੇ ਦੱਸਿਆ ਵੀ ਤੇਰੇ ਘਰ ਮੁੰਡਾ ਆਇਆ ਤੇ ਉਹਨੂੰ ਗੀਤ ਗਾਇਆ ਸੀ ਭਾਈ ਮੁੰਡਾ ਜਵਾਨ ਹਾਂ ਛੋੜਿਆ ਜਮਾਈ ਹਿੰਦੂ ਬੋਲਦੇ ਹਨ ਕੀ ਤੇ ਅੱਗੇ ਤੇਰੇ ਭਾਗ ਦੱਸੀਏ ਫੇਰ ਦੱਸਿਓ ਇੱਕ ਵਾਰੀ ਦੇਖਾ ਉਹਨਾਂ ਆਖਿਆ ਬੱਚਿਆਂ ਆਣ ਕੇ ਰੱਖਿਆ ਤੇਰੇ ਘਰ ਪੁੱਤਰ ਹੋਇਆ ਤੇ ਕੀ ਦਿਖਾਇਆ ਉਹਦਾ ਚੌਕੀ ਲਾਉਂਦੇ ਚੌਕੀ ਲਾਇਆ ਕੀ ਦਿਖਾਇਆ ਆ ਮੁੰਡਾ ਜਮਾਣਾ ਛੋੜਿਆ ਜਮਾਈ ਦੇ ਅੱਗੇ ਤੇਰੇ ਭਾਗ ਦੱਸੀ ਇਹ ਗੋਰੀ ਰਾਮ ਦੇ ਲਫ਼ਜ਼ ਨੇ ਹਾਂ ਅੱਛਾ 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 ਇਹ ਜਿਹੜੇ ਸਾਨੂੰ ਜਿਹੜਾ ਫਰਮਾਇਸ਼ ਭੇਜੀ ਹੈ ਨਾ ਇਹ ਗੋਰੀ ਰਾਮ ਦਾ ਪੋਤਰ ਹੈ ਹਾਂ ਇਹ ਪੋਤਰ ਹੈ ਤੇ ਕਿੰਨੀ ਕੁ ਜ਼ਮੀਨ ਦੱਸੀ ਜੀ ਉਹਨਾਂ ਦੀ ਗੋਰੀ ਰਾਮ ਤੇ ਸ਼ੰਕਰ ਦਾਸ ਚੌਥੇ ਬਾਬੇ ਸੋਨੂ ਰਾਮ ਦੇ ਪੁੱਤਰ ਸਨ ਠੀਕ ਹੋ ਗਿਆ ਤੇ ਇਹਨਾਂ ਦੇ ਯਾਨੀ ਕਿ ਇਹ ਕੱਲੇ ਕੱਲੇ ਸੌ ਸੌ ਕਮਾਂ ਦੇ ਮਾਲਕ ਸਨ ਜਾਂ ਦੋਵਾਂ ਦਾ ਮਿਲ ਕੇ ਸਵਾ ਸੌ ਕਮਾਂ ਯਾਨੀ ਕਿ ਇਹਨਾਂ ਦਾ ਰਕਬਾ ਸੀ ਕਾਫੀ ਵੱਡੇ ਜ਼ਿਮੀਦਾਰ ਸਨ ਬ੍ਰਾਹਮਣ ਸਨ ਠੀਕ ਹੋ ਗਿਆ ਤੇ ਇਹਨਾਂ ਦਾ ਤੁਹਾਡੇ ਨਾਲ ਵਰਤਾਓ ਕਿਸ ਤਰ੍ਹਾਂ ਦਾ ਸੀ ਚੰਗਾ ਸੀ ਬਸੇ ਚੰਗਾ ਸੀ ਤੇ ਤੁਹਾਡਾ ਵੀ ਬਸੇਬਾ ਉਹਨਾਂ ਨਾਲ ਚੰਗਾ ਹੀ ਹੋਏਗਾ ਤੇ ਹੋਰ ਜਿਹੜੇ ਕੋਈ ਸਿਰ ਕੱਢਦੇ ਜ਼ਿਮੀਦਾਰ ਸਨ ਪਿੰਡ ਦੇ ਉਹਨਾਂ ਦਾ ਕਿਸੇ ਦਾ ਨਾਂ ਲਵੋ ਇੱਥੇ ਜੀ ਜੀ ਨੰਬਰਦਾਰ ਸੀ ਜਿਹੜਾ ਇੱਥੇ ਬਦੋ ਸੀ ਬਦੋ ਉਹਦਾ ਪੁੱਤਰ ਸੀ ਅੱਗੇ ਰੱਗੂ ਉਹਦਾ ਨਾਂ ਰੱਗੂ ਤੇ ਮੋਤੀ ਦੇ ਕੈਂਠੋ ਹਨ ਜਿਹੜੇ ਜੀ ਜੀ ਇਹ ਨੰਦਾ ਤੇ ਦਾਮਾ ਉਹਨਾਂ ਦੇ ਪੁੱਤਰ ਹੋਏ ਨੇ ਅੱਛਾ ਤੇ ਉਹ ਉਹਨਾਂ ਦੇ ਪਿਓ ਹਨ ਠੀਕ ਹੈ ਸੈਤ ਵੀ ਜਿਹੜਾ ਉਹ ਵੀ ਉਹਦੇ ਪੁੱਤਰ ਦੁਆਨ ਤੇ ਗਿਆਨ ਦੁਆਨ ਤੇ ਗਿਆਨ ਅੱਗੇ ਜਵਾਨ ਚੰਗੇ ਮਸਾਨ ਚ ਮੁੰਡੇ ਹਨ ਅੱਛਾ ਉਦੋਂ ਬਾਈ ਬੀਜੀ ਤੇ ਸਾਰੀ ਜਿਹੜੀ ਹੈ ਜੋਗਾਂ ਨਾਲ ਹੀ ਸੀ ਨਾ ਯੋਗ ਦੇਖ ਬਾਈ ਬੀਜੀ ਸੱਤ ਘਰ ਹਨ ਬਾਮਣਾ ਸਾਰੇ ਅੱਛਾ ਸੱਤ ਘਰ ਸਨ ਬਾਮਣਾ ਦੇ ਮਾਲਕ ਹਨ ਜਿਹੜੇ ਠੀਕ ਹੈ ਮੈਂ ਸੁਣਿਆ ਕਿ ਪਿੰਡ ਹੀ ਬਾਮਣਾ ਦਾ ਕਹਿਲਾਉਂਦਾ ਸੀ ਹੈ ਬਾਮਣਾ ਦੇਖਾਂ ਯੋਗੀ ਜਾਂ ਬਾਮਣ ਹਨ ਜਿਹੜੇ ਜੀ ਜੀ ਬਾਈ ਪਿੰਡ ਹਨ ਇਹਨਾਂ ਦੇ ਅੱਛਾ ਯੋਗੀਆਂ ਦੇ ਬਾਮਣਾਂ ਦੇ ਠੀਕ ਇਹਨਾਂ ਨੂੰ ਕਿਤੇ ਘੂਮਤ ਨੇ ਗਹਿਰ ਦਿੱਤਾ ਦਾ ਸੀ ਇਹ ਜ਼ਮੀਨ ਇਹ ਜ਼ਮੀਨ ਨਹੀਂ ਹਨ ਕਿਸੇ ਦੀ ਲੈ ਸਕਦੇ ਅੱਛਾ ਤੇ ਨਹੀਂ ਹਨ ਇਹ ਵੇਚ ਸਕਦੇ ਨਾ ਵੇਚ ਸਕਦੇ ਹਨ ਇਹਨਾਂ ਕੀ ਖਰੀਦੋ ਫਰੋਖਤ ਜ਼ਮੀਨ ਦੀ ਜਿਹੜੀ ਇਹ ਨਹੀਂ ਕਰ ਸਕਦੇ ਇਹ ਤੇ ਜੇ ਤੂੰ ਆਣਾ ਬਾਮਣ ਤੇ ਮੈਂ ਵੀ ਬਾਮਣ ਆਣਾ ਤੇ ਤੇਰੇ ਕੋਲ ਮੈਂ ਜ਼ਮੀਨ ਲਈ ਆ ਤੇ ਮੇਰਾ ਨਾਂ ਹੋ ਸਕਦੀ ਅੱਛਾ ਅੱਛਾ ਜਿਹੜਾ ਹੋਰ ਕੋਈ ਲੈ ਤੇ ਨਹੀਂ ਨਾ ਯਾਨੀ ਕਿ ਜਿਹੜੀ ਬਾਮਣ ਜ਼ਾਦੇ ਜਿਹੜੇ ਹਿੰਦੂ ਸਨ ਉਹ ਸਿਰਫ ਬਾਮਣਾਂ ਨੂੰ ਵੀ ਵੇਚ ਸਕਦੇ ਹਨ ਤੇ ਬਾਮਣਾਂ ਕੋਲੋਂ ਵੀ ਖਰੀਦ ਸਕਦੇ ਹਨ ਬਾਮਣਾਂ ਨੂੰ ਖਰੀਦ ਸਕਦੇ ਜੀ ਠੀਕ ਹੋ ਗਿਆ ਤੇ ਉਸ ਵਕਤ ਪਿੰਡ ਵਿੱਚ ਖੂਹ ਕਿੰਨੇ ਕੁ ਸਾਰੇ ਹਾਂ ਖੂਹ ਕਿੰਨੇ ਸਨ ਪਿੰਡ 'ਚ ਉਸ ਵਕਤ ਖੂਹ ਜੀ ਜੀ ਸਾਰੇ ਪਿੰਡ ਜੀ ਸਿਰਫ ਦੋ ਅੱਛਾ ਤਰੇ ਖੂਹ ਹਨ ਤਿੰਨ ਖੂਹ ਸਨ ਇੱਕ ਦਾ ਪਾਣੀ ਅਸੀਂ ਪੀਂਦੇ ਹਾਂ ਤੇ ਇੱਕ ਦਾ ਉਹ ਪੀਂਦੇ ਹਨ ਤੇ ਫਿਰ ਇੱਕ ਦਾ ਜਲਾਇਆ ਨਾ ਸੀ ਉਹ ਉੱਥੋਂ ਪੀਂਦੇ ਹਨ ਤੇ ਫਿਰ ਉਹ ਖੂਹ ਹਨ ਜਿਹੜਾ ਸਾਡਾ ਖੂਹ ਖਰਾਬ ਹੋ ਗਿਆ ਤੇ ਫਿਰ ਇੱਕੋ ਖੂਹ ਉਹ ਪੀਂਦੇ ਰਹਿੰਦੇ ਉਸੇ ਖੂਹ ਅਸੀਂ ਪੀਂਦੇ ਅੱਛਾ ਉਹਨਾਂ ਖੂਹਾਂ ਦੇ ਕੀ ਕੀ ਨਾਂ ਸਨ ਹੁੰਦਾ ਨਾ ਖੂਹੀ ਦਾ ਫਲਾਣਾ ਨਾਂ ਹੁੰਦਾ ਦਰਿਆ ਵਾਲੀ ਖੂਹੀ ਫਲਾਣੀ ਖੂਹੀ ਉਹ ਇੱਕ ਤੇ ਉਹ ਕੀ ਜਲਾਇਆ ਦਾ ਖੂਹੀ ਰਾਜਾਂ ਦਾ ਖੂਹ ਆਉਂਦਾ ਸੀ ਰਾਜਾਂ ਦਾ ਖੂਹ ਠੀਕ ਹੈ ਤੇ ਉਹ ਬਾਮਣਾਂ ਦਾ ਖੂਹ ਬਾਮਣਾਂ ਦਾ ਖੂਹ ਹੋ ਗਿਆ ਤੇ ਉਹ ਜਲਾਇਆ ਦਾ ਖੂਹ ਆਉਂਦਾ ਇੱਕ ਰਾਜਾਂ ਦਾ ਖੂਹ ਇੱਕ ਜਲਾਇਆ ਦਾ ਖੂਹ ਤੇ ਇੱਕ ਬਾਮਣਾਂ ਦਾ ਖੂਹ ਤਿੰਨ ਖੂਹ ਸਨ ਠੀਕ ਹੋ ਗਿਆ ਤੇ ਇਹ ਸਿਰਫ ਪਾਣੀ ਪੀਣ ਵਾਸਤੇ ਇਸਤੇਮਾਲ ਕਰਦੇ ਰਹੇ ਹੋ ਕਿ ਜਾਂ ਜ਼ਮੀਨਾਂ 'ਚ ਵੀ ਲਗਾਉਂਦੇ ਰਹੇ ਹੋ ਇਹ ਜਿਹੜਾ ਰਾਜਾਂ ਵਾਲਾ ਨਾ ਇਹਦਾ ਜ਼ਮੀਨ ਨੂੰ ਵੀ ਪਾਣੀ ਲੱਗਦਾ ਸੀ ਯਾਨੀ ਕਿ ਜਿਹੜਾ ਤੁਹਾਡਾ ਖੂਹ ਸੀ ਰਾਜਾਂ ਵਾਲਾ ਉਹ ਜ਼ਮੀਨਾਂ ਵੀ ਸਰਾਬ ਹੁੰਦੀਆਂ ਹਨ ਤੇ ਜਿਹੜੇ ਉਹ ਦੂਏ ਹਨ ਉਹਨਾਂ ਨੂੰ ਪਾਣੀ ਪੀਂਦੇ ਹਨ ਠੀਕ ਹੋ ਗਿਆ ਅੱਛਾ ਦੱਸੋ ਦਾ ਸਾਨੂੰ ਕਿ ਉਦੋਂ ਫਸਲ ਕਿਹੜੀ ਕਿਹੜੀ ਹੁੰਦੀ ਸੀ ਇੱਥੇ ਪਿੰਡ ਵਿੱਚ ਹਾਂ ਫਸਲ ਕਿਹੜੀ ਕਿਹੜੀ ਹੁੰਦੀ ਸੀ ਪਿੰਡ 'ਚ ਫਸਲ ਜਾਂ ਉਦੋਂ ਜੀ ਜੀ ਪਹਿਲਾਂ ਮੇਰੇ ਦੇਖਣੇ ਜਿੱਥੇ ਹੁੰਦਾ ਸੀ ਕਮਾਨ ਤੋਂ ਘੱਟ ਹੁੰਦਾ ਸੀ ਠੀਕ ਹੈ ਇਹ ਝੋਨਾ ਵੀ ਨਹੀਂ ਹੁੰਦੇ ਅੱਛਾ ਬਾਅਦ 'ਚ ਫਿਰ ਝੋਨੇ ਹੋਣ ਲੱਗੇ ਨੇ ਦੇਖੋ ਦੇਖੀ ਲੱਗਣ ਇੱਕ ਬੰਦਾ ਜਾਂਦਾ ਹੁੰਦਾ ਸੀ ਸਤਵਾਲ ਦਾ ਅੰਦਰ ਇੱਧਰ ਉਹ ਆਇਆ ਭਾਦਰ ਨੂੰ ਜੇ ਮਹੀਨੇ 'ਚ ਤੇ ਉਸਨੂੰ ਨੀਕ ਲਾਭ ਚੁੱਕ ਰਿਹਾ ਲਾਭ ਚੁੱਕ ਰਿਹਾ ਤੇ ਉਹ ਲਗਾ ਆਣ ਕੇ ਆਖਣ ਬਈ ਮੈਨੂੰ ਕੋਈ ਸਾਨ ਦਿਓ ਸੱਤ ਪਿੰਡ ਬਾਮਣਾਂ ਨੂੰ ਤੇ ਮੈਂ ਲਾਭ ਲਾਉਣੀ ਹੈ ਉਹ ਫਸਲਾਂ ਰਹਿਣੀਆਂ ਕਿਤੇ ਨਹੀਂ ਥਾਂ ਪਾਉਂਦਾ ਤੇ ਇੱਥੇ ਜੇ ਕਿਸਾਨ
ਕਲਰ ਜਿਹਾ ਦਾ ਨਾਮ ਪਿਆ ਵਾ ਇੱਕ ਬੰਦੇ ਦਾ, ਉਹਨਾਂ ਕਿਹਾ ਇੱਥੇ ਲਾ ਲੈ। ਅੱਛਾ, ਉਹਨੂੰ ਫਿਰ ਲਾਇਆ ਝੋਨਾ, ਉਹ ਲਾਭ ਲਾਏ ਦੇ ਝੋਨਾ ਬੜਾ ਆ ਤੇ ਮਗਰੋਂ ਔੜ ਲੱਗੀ ਨਾ ਭਾਦਰ ਨੂੰ ਬਾਅਦ ਚ, ਤੇ ਉਹਨੇ ਫਲ ਨੀ ਪਿਆ, ਫਲ ਨੀ ਪਿਆ ਕਿਉਂਕਿ ਉਦੋਂ ਨਿਜ਼ਾਮ ਹੀ ਕੋਈ ਵਸਾਇਲ ਨਹੀਂ। ਅੱਛਾ, ਲੋਕਾਂ ਸੋਚਿਆ ਬਈ ਜਿਸ ਤਰ੍ਹਾਂ ਲਾਉਂਦੇ ਤੇ ਇਹਨੂੰ ਫਲ ਵੀ ਪੈਣਾ ਸੀ। ਅਗਲਾ ਸਾਲ ਆਇਆ ਨਾ, ਉਦੋਂ ਮੈਂ ਇਸ ਮੁੰਡੇ ਨਾਲ ਲਿਖਾਂ। ਅੱਛਾ, ਤੇ ਸਾਡੇ ਪਿਓ ਦੇ ਆਪਣਾ ਦੇਖਿਆ ਨੀ, ਤੇ ਕੰਮ ਸ਼ਾਮ ਬਾਬਾ ਸਾਰਾ ਦਾ ਸਾਰਾ ਮੈਨੂੰ, ਤੇ ਉਹ ਮੈਂ ਇੱਥੇ ਇੱਕ ਥਾਂ ਦਾ ਸੀ ਕੋ ਕਨਾਲ ਸਾਰਾ 18 ਮਰਲ ਥਾਂ ਜੀ, ਡੁੰਮ ਡੁੰਮ ਲਗੇ ਆਖਣ ਯਾਰ ਬਾਹਮਣ ਇੱਕ ਲਗਾ ਆਖਣ ਯਾਰ ਤੁਮੀ ਹੈ ਭਰ ਕੇ ਤੇ ਜੇ ਇੱਥੇ ਝੋਨਾ ਲਾਏ ਤੇ ਗਵਾ ਹੋ ਜਾਏ ਡੁੰਮ ਵਿੱਚ। ਆਹੋ, ਡੁੰਮ ਜਿਹੜੀ ਇੱਥੇ ਚੋਈ ਜੀ ਅੱਗੇ ਕਹਿੰਦੇ ਉਹਨੂੰ ਕਹਿੰਦੇ ਚੋਈ ਨਹੀਂ, ਇੱਥੇ ਹੁੰਦਾ ਸੀ, ਹੁਣ ਤੇ ਉਹ ਪੈ ਗਿਆ, ਹੁਣ ਤੇ ਉਹ ਜ਼ਮੀਨ ਬਣਦੀ ਆ, ਉੱਥੇ ਪਤਾ ਵੀ ਨਹੀਂ, ਚਲੋ ਖੇਡੋ। ਅੱਛਾ, ਮੈਂ ਆਪਦੇ ਬੰਨੇ ਬੰਨੇ ਭੰਨ ਕੇ ਨਾ ਤੇ ਵਿੱਚ ਛੋਟੇ ਕੁਛ ਦੇ ਕਦੋਂ ਇਹ ਕਿਹੜਾ ਇੰਤਜ਼ਾਮ ਸੀ ਜਵਾਬ ਸੁਹਾਗਿਆਂ ਨਾਲ ਹੀ ਕਰਨਾ ਸੀ ਜੀ ਜੀ। ਉੱਥੇ ਰਸਬਾ ਬੀਜਿਆ, ਰਸਬਾ ਉਹ ਕਣਾ ਸਾਰਾ ਥਾਂ ਕੋਈ ਅੱਧੀ ਕਮਾਣੀ ਹੋਇਆ। ਅਗਲੇ ਸਾਲ ਆਇਆ ਤੇ ਦੂਸਰੇ ਸਾਲ ਨਾ ਫਿਰ ਹੋਰ ਪੈਲੀਆਂ ਬੰਨੀਆਂ। ਅੱਛਾ, ਨੀਵੀਆਂ ਨੀਵੀਆਂ ਡੁੰਮ ਡੰਮ ਬੜੇ ਹਨ ਉਦੋਂ ਦੀ ਜ਼ਮੀਨ 'ਚ। ਠੀਕ ਹੈ, ਉਹ ਬੰਨੇ ਬੰਨੇ ਲੋਕਾਂ ਫਿਰ ਲਾ, ਜਦੋਂ ਹਿੰਦੂ ਗਏ ਨਾ ਉਦੋਂ ਸਾਡੇ ਪਿੰਡ ਕੋਈ 100 ਕਿੱਲਾ ਝੋਨਾ ਸੀ ਲੱਗਾ। ਅੱਛਾ, ਉਦੋਂ ਲੋਕਾਂ ਨੇ ਝੋਨਾ ਲਾਉਣਾ ਸ਼ੁਰੂ ਕਰ ਦਿੱਤਾ ਸੀ। ਹਾਂ, ਤੇ ਉਦੋਂ ਆਮ ਝੋਨਾ ਫਿਰ ਆਮ। ਅੱਛਾ, ਤੇ ਬਾਗ ਕਿੰਨੇ ਕੁ ਸਾ ਪਿੰਡ 'ਚ? ਬਾਗ ਦੇ ਪਿੰਡ 'ਚ ਕੋਈ ਇੱਕ ਬਾਗ ਸੀ। ਅੱਛਾ, ਉਹ ਕਿਹਦਾ ਬਾਗ ਸੀ? ਅੰਬਾਂ ਦਾ ਸੀ, ਤੇ ਉਹ ਇੱਕ ਲਾਲੂ ਬਾਹਮਣ ਖਵਾਉਂਦਾ ਸੀ, ਉਹਦਾ ਪੁੱਤਰ ਮਾਸਟਰ ਸੀ। ਅੱਛਾ, ਤੇ ਉਹ ਇੱਧਰ ਲੱਗਾਦਾ ਸੀ ਤੇ ਉੱਧਰੋਂ ਫਲਦਾਰ ਬੂਟੇ ਚੰਗੇ ਚੰਗੇ ਲਿਆ ਗਿਆ ਅੰਬਾਂ ਮਾਸਟਰ ਨੇ। ਹਾਂ, ਮਾਸਟਰ ਦਾ ਕੀ ਨਾਮ ਹਜੇ? ਉਹਦਾ ਮਾਂ ਚੈਨੋ। ਚੈਨੋ, ਠੀਕ ਹੋ ਗਿਆ। ਤੇ ਪਿੰਡ ਵਿੱਚ ਕੋਈ ਸਕੂਲ ਵੀ ਆ ਸੀ? ਸਕੂਲ ਸਾਰੇ ਪਿੰਡ 'ਚ ਜੀ ਜੀ ਨਹੀਂ ਕੋਈ, ਸਾਡੇ ਇੱਧਰ ਸਕੂਲ ਹੀ ਕਿਤੇ ਨਹੀਂ, ਸਵਾਲ ਲਵਾ ਰਹੇ ਤੇ ਠੀਕ ਹੋ ਗਿਆ, ਉਹ ਵੀ 5ਵੀਂ ਦਾ। ਤੇ ਇਹਦੇ ਪਿੰਡ ਦੇ ਆਲੇ ਦੁਆਲੇ ਕਿਹੜੇ ਕਿਹੜੇ ਪਿੰਡ ਜੇ? ਪਿੰਡ ਸਾਡੇ ਆਲੇ ਦੁਆਲੇ ਜੀ ਜੀ, ਸਾਡੇ ਆਲੇ ਦੁਆਲੇ ਬਈ ਇਹ ਲੁਹਾਰਾ, ਠੀਕ ਹੈ, ਇੱਥੇ ਸਕੂਲ ਸੀ, ਠੀਕ ਹੈ, ਇਹ ਬੜਖਾਨੀਆਂ, ਠੀਕ ਹੈ, ਅੱਛਾ, ਇਹ ਸਦਵਾਲ, ਠੀਕ ਹੋ ਗਿਆ, ਅੱਗੇ ਬੜੀ, ਠੀਕ ਹੈ, ਤੇ ਅੱਗੇ ਨਵਾਂ ਪਿੰਡ, ਠੀਕ ਹੈ, ਤੇ ਨਵਾਂ ਪਿੰਡ ਦੇ ਅੱਗੇ ਦਰਮਾਨ, ਠੀਕ ਹੈ, ਦਰਮਾਨ ਅੱਗੇ ਗਰਮੋਲਾ, ਠੀਕ ਹੈ, ਗਰਮੋਲਾ ਅੱਗੇ ਲਗਵਾ। ਮਾਸ਼ਾ ਅੱਲਾ, ਸਾਰੇ ਨਾਂ ਤੁਹਾਨੂੰ ਯਾਦ ਹੈ? ਹਾਂ, ਠੀਕ ਹੋ ਗਿਆ। ਤੇ ਉਸ ਵਕਤ ਕੋਈ ਮਸੀਤ ਆ ਸੀ ਪਿੰਡ 'ਚ? ਇੱਥੇ ਜੀ ਸਾਡੀ ਮਸੀਤ ਤੇ ਆਏ ਹੈ ਸੀ। ਅੱਛਾ, ਤੇ ਉਹ ਮਸੀਤੇ ਨਮਾਜ਼ ਕੌਣ ਪੜਾਉਂਦਾ ਸੀ ਉਸ ਟਾਈਮ? ਨਮਾਜ਼ ਸਾਡਾ ਇੱਕ ਮੌਲਵੀ ਸਾਡੇ 'ਚ ਹੁੰਦਾ ਸੀ। ਕੀ ਨਾਂ ਸੀ ਉਹਨਾਂ ਦਾ? ਦਿਲ ਮੁਹੰਮਦ। ਦਿਲ ਮੁਹੰਮਦ, ਠੀਕ ਹੋ ਗਿਆ। ਤੇ ਉਹ ਨਮਾਜ਼ ਪੜਾਉਂਦਾ ਹੁੰਦਾ ਸੀ, ਉਹ ਚੰਗਾ ਪੜਿਆ ਸੀ, ਚੰਗਾ ਪੜਦਾ ਸੀ। ਹਾਂ, ਉਸ ਬਾਅਦ ਇਹ ਮੁੰਡਿਆਂ ਦਾ ਦੇਖਾਂ ਮੈਂ। ਤੇ ਕੋਈ ਪਿੰਡ ਵਿੱਚ ਕੋਈ ਮੇਲਾ ਵੀ ਹੁੰਦਾ ਸੀ, ਕੋਈ ਦਰਗਾਹ ਹੈ ਸੀ, ਕੋਈ ਬਾਜ਼ਾਰ ਕਿਸੇ ਦਾ? ਇਹ ਨਵਾਲਾ ਸੀ, ਹਿੰਦੂ ਕਰਦੇ ਆ ਮੇਲਾ। ਅੱਛਾ, ਕੁੜੀ ਵਿਸਾਖੀ ਹੁੰਦੀ ਸੀ ਜਿਹੜੀ? ਹਾਂ, ਵਿਸਾਖੀ ਮਨਾਉਂਦੇ ਹਨ ਜਾਂ ਵੈਸੇ ਮੇਲਾ ਸੀ? ਆਪਣੇ ਇੱਥੇ ਮੇਲਾ ਕਰਦੇ ਹਨ ਨਾ, ਹਿੰਦੂਆਂ ਦੀਆਂ ਜਗ੍ਹਾ ਹੁੰਦੀਆਂ ਨੇ, ਥਾਨ ਬਣਾਏ। ਇਹ ਜਿਹੜਾ ਇੱਥੇ ਦਰਬਾਰ ਹੈ ਦਰਿਆ ਦੇ ਨਾਲ ਹੀ, ਇਹਦਾ ਮਹਿਮੂਦ ਉਲ ਹਸਨ, ਮਹਿਮੂਦ ਉਲ ਹਸਨ ਸਾਹਿਬ ਦਾ ਜਿਹੜਾ ਦਰਬਾਰ ਹੈ, ਆਹੋ, ਇਹ ਪੁਰਾਣਾ ਜਾਂ ਨਵਾਂ ਬਾਅਦ ਦਾ? ਇਹ ਤੇ ਹੁਣ ਬਣਿਆ। ਅੱਛਾ, ਇਹਦੀ ਦਾਇਰੇ ਦਾਇਰੇ ਬੋਰਡ ਹੈ? ਉਹ ਜਿਹੜੀ ਬੋਰਡ ਹੈ ਨਾ, ਹਾਂ, ਇਹ ਮੇਰੀ ਸਮਾਨ ਪਹਿਲਾਂ ਲੱਗੀ ਹੋਈ ਆ। ਅੱਛਾ, ਇੱਕ ਬੋਰਡ ਆਉਂਦੀ ਸੀ ਉਹ ਸੁੱਕ ਗਈ ਸੀ, ਤੇ ਇਹ ਹੈ ਜਿਹੜਾ ਮਹਿਮੂਦ ਜਿਹਾ ਦਰਬਾਰ ਹੈ ਨਾ, ਹਾਂਜੀ, ਇਹ ਮਹਿਮੂਦ ਸਾਡੇ ਹੱਥਾਂ 'ਚ ਹੋਇਆ। ਅੱਛਾ, ਸਾਡੇ ਘਰ ਆ ਰਿਹਾ ਤੇ ਮੈਂ ਉਹਨੂੰ ਅਜੇ ਦੀ ਰੱਖਦਾ ਤੇ ਮਖੀਰ ਦੀ ਰੱਖਦਾ ਰਿਹਾ, ਸ਼ਾਹ ਜੀ ਸਾਨੂੰ ਆਪਣਾ ਮਰੀਜ਼ ਕਰ ਲਓ, ਤੇ ਉਹ ਆਖਦਾ ਹੁੰਦਾ ਸੀ ਬਾਹਰ ਤੁਹਾਨੂੰ ਮਰੀਜ਼ ਮੈਂ ਕੀ ਚੱਲਾਂਗਾ, ਮੈਂ ਤੇ ਤੁਹਾਡਾ ਮਰੀਜ਼। ਯਾਨੀ ਕਿ ਤੁਹਾਡਾ ਕਹਿੰਦਾ ਮਤਲਬ ਹੈ ਕਿ ਜਿਹੜੀ ਬੋਰਡ ਹੈ, ਹਾਂ, ਇਹ ਤੁਹਾਡੀ ਹੋਸ਼ ਤੋਂ ਪਹਿਲੇ ਦੀ ਹੈ? ਹਾਂ, ਇਹ ਬੋਰਡ ਮੇਰੀ ਹੋਸ਼ ਤੋਂ ਪਹਿਲਾਂ ਦੀ। ਠੀਕ ਹੋ ਗਿਆ। ਜੱਚੂ, ਉਹ ਜਿਹੜੇ ਲੋਕ ਇੱਥੋਂ ਤੁਰ ਗਏ ਨੇ, ਹਾਂ, ਅਗਰ ਉਹ ਤੁਹਾਡੀ ਗੱਲਬਾਤ ਸੁਣਦੇ ਹੋਣ ਤੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਉਹ ਗੋਰੀ ਰਾਮ ਦਾ ਮੁੰਡਾ ਕੋਈ ਸੁਣਦਾ ਹੈ, ਗੋਰੀ ਰਾਮ ਦੇ ਇੱਕ ਪੋਤਰਾ ਸੁਣਦਾ ਹੈ, ਕੋਈ ਹੋਰ ਕੁਛ ਸੁਣਦਾ ਹੈ ਜਿਹਨਾਂ ਨੇ ਤੁਸੀਂ ਨਾਂ ਲਏ ਨੇ, ਆਲੇ ਦੁਆਲੇ ਦੇ ਪਿੰਡਾਂ 'ਚ ਸੁਣਦਾ ਹੈ, ਤੇ ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ? ਦੇਖਾਂ, ਉਹ ਜਿਹੜੇ ਨਾ ਗੌਰੀ ਰਾਮ ਜਿਹੜਾ ਜੀ ਜੀ, ਉਹ ਮੇਰੀ ਗੱਲ ਸੁਣਦਾ, ਉਹ ਮੈਨੂੰ ਜਾਣਦਾ ਨਹੀਂ, ਉਹ ਨਹੀਂ ਜਾਣਦਾ, ਗੌਰੀ ਰਾਮ ਜਾਣਦਾ ਸੀ, ਉਹਦਾ ਮੁੰਡਾ ਨਹੀਂ ਜਾਣਦਾ। ਕੋਈ ਗੱਲ ਨੀ, ਉਹ ਤੁਹਾਨੂੰ ਇਸ ਵਕਤ ਜਾਣ ਰਹੇ ਨੇ, ਤੁਹਾਨੂੰ ਉਹਨਾਂ ਨੂੰ ਪਤਾ ਕਿ ਮੇਰੇ ਵਾਲ ਸਾਹਿਬ ਦੇ ਵਾਕਫ ਨੇ ਜੀ। ਆਲੇ ਦੁਆਲੇ ਪਿੰਡਾਂ ਜਿਹੜੇ ਨਾ ਬੰਦੇ ਜਿੰਨੇ ਪਿੰਡ ਦਾ ਤੂੰ ਗਿਣੇ ਨਾ ਜੀ ਜੀ, ਇਹਨਾਂ ਦੇ ਅੱਗੇ ਵੀ ਜਿਹੜੇ ਪਿੰਡ ਨੇ ਨਾ, ਇਹਨਾਂ ਦੇ ਵੀ ਬੰਦੇ ਮੇਰੇ ਵਾਕਫ ਸਾਰੇ
ਜਿਸ ਪਿੰਡ ਦਾ ਮਰਜ਼ੀ ਤੇ ਮੈਥੋਂ ਪੁੱਛਿਆ ਬੰਦਾ ਵੀ ਉੱਥੇ ਕੌਣ ਹੀ ਮਾਲਕ ਤੇ ਉੱਥੇ ਕੌਣ ਜ਼ਿਮੀਦਾਰ ਤੇ ਉੱਥੇ ਕੌਣ ਹੀ ਤਗੜਾ ਤੇ ਉੱਥੇ ਕੌਣ ਹੀ ਮਾੜਾ। ਠੀਕ ਹੈ ਤੇ ਚਾਚੂ ਉਹ ਵਕਤ ਚੰਗਾ ਸੀ ਕਿਆ ਚੰਗਾ? ਉਹ ਵਕਤ ਚੰਗਾ ਸੀ। ਅੱਛਾ ਦੇਖਾਂ ਸਾਡੇ ਬਾਬੇ ਹਨ ਪੰਜ ਭਰਾ, ਦੋ ਨਵਲਡ ਗਏ ਤੇ ਤਰੋਵੀਂ ਲਾ ਦਸੀ ਹਾਂ, ਜਿਹਦੇ ਵਿੱਚ ਸਾਡਾ ਇੱਕ ਬਾਬਾ ਸੀ ਉਹ ਨਵਲਡ ਗਿਆ ਤੇ ਉਹਨੇ ਸਾਨੂੰ ਕੰਮ ਕਾਜ ਮੈਨੂੰ ਦੱਸਿਆ ਤੇ ਹੁਣ ਮੈਂ ਆਪਣਾ ਛੋਟੀ ਉਮਰ 'ਚ ਦੇਖਿਆ ਬੇਬੇ ਸਮਾਜ। ਅੱਛਾ ਅੱਛਾ ਉਹਨੇ ਮੈਨੂੰ ਕੰਮ ਸ਼ਾਮ ਦੱਸਿਆ, ਉਹ ਖੂਹ ਹੁੰਦੇ ਹਨ ਤੇ ਮਿੱਟੀ ਦੀਆਂ ਟਿੰਡਾਂ ਹੁੰਦੀਆਂ ਹਨ, ਮਿੱਟੀ ਦੀਆਂ ਸਮਾਨ ਬਣਾਉਂਦੇ ਹਨ ਘੁਮਿਆਰ ਤੇ ਸਮਾਨ ਜਿਹੜਾ ਉਹ ਇੱਕ ਮਾਲਾ ਬਣਦੇ ਹਨ, ਬਟ ਬਟੀਆਂ ਬੜੀਆਂ ਤੇ ਉਹ ਟਿੰਡਾਂ ਨਾਲ ਬਣਦੇ ਹਨ। ਅੱਛਾ ਉਹ ਖੂਹ ਹਨ ਛੋਟੀ ਛੋਟੀਆਂ ਗੜਵੀਆਂ ਬਣਦੇ ਰਹੇ ਨੇ। ਆਹੋ ਅੱਛਾ ਟਿੰਡ ਖੂਹ ਦਿਆ ਹੈ, ਗੱਲ ਨੀ ਸੁਣੀ ਦੀ ਹੈ ਜੱਟ ਜਾਂ ਰਾਸ ਨੀ ਜੇ ਠੇੜੇ ਨੀ ਤੇ ਟਿੰਡ ਜਾਂ ਭਾਂਡਾ ਨੀ ਜੇ ਰੇੜੇ ਨੀ ਦੇ, ਉਹ ਬੰਦੀ ਜਾਂਦੀਆਂ ਹਨ ਤੇ ਖੂਹ ਖਲਿਆ ਰਹਿਣਾ ਤੇ ਟਿੰਡਾਂ ਪਾਣੀ ਦੀਆਂ ਭਰੋਈਆਂ ਲੱਗੀ ਦੀਆਂ, ਤੂੰ ਖੋਲ ਕੇ ਲੈ ਜਾ ਜਿੱਥੇ ਮਰਜੀ ਤੇ ਜਾ ਕੇ ਪਾਣੀ ਸ਼ਾਣੀ ਬੀਜ ਦੇ, ਮੁੜ ਕੇ ਉੱਥੇ ਲੈ ਕੇ ਬਣ ਉਹ ਸਾਡਾ ਬਾਬਾ ਸੀ ਜਿਹੜਾ ਉਹ ਮਾਲਾ ਬਣਦਾ ਸੀ। ਅੱਛਾ ਇਸ ਇਲਾਕੇ ਵਿੱਚ ਕੋਈ ਜਾਣਦਾ ਸੀ ਖੂਹ ਦੀਆਂ ਮਾਲਾ ਬਣਨ, ਉਹਨੂੰ ਤਕਨੀਕ ਸੀ ਸਹੀ ਜਾਚ ਹੀ ਬਣਨ, ਉਹਨੂੰ ਜਾਚ ਹੀ ਬਣੀ ਤੇ ਇਹ ਦੁਆਲੇ ਦੇ ਵੱਡੇ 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 ਬੰਦੇ ਝਗੜੇ ਜਿਹੜੇ ਚੌਧਰੀ ਹਨ ਉਹਨੂੰ ਖੜਦੇ ਰਹਿਣਾ ਘੋੜੀ ਦੇ ਵਿੱਚ ਚੱਲਦੇ ਸਨ। ਪਿੰਡ ਵਿੱਚ ਲੁਹਾਰ ਕੌਣ ਸੀ ਉਸ ਟਾਈਮ? ਸਰਪੰਚ ਜੀ ਇੱਥੇ ਜੀ ਜੀ ਇੱਥੇ ਲੁਹਾਰ ਸਨ ਹਿੰਦੂ। ਕੀ ਨਾਮ ਹੈ ਉਹਨਾਂ ਦੇ? ਉਹਨਾਂ ਦਾ ਨਾਂ ਸੀ ਉਹ ਤਰੇ ਭਰਾ ਹਨ ਤੇ ਇੱਕ ਨਾਂ ਖਜ਼ਾਨਾ ਸੀ, ਖਜ਼ਾਨਾ ਤੇ ਇੱਕ ਨਾਂ ਸੀ ਖਜ਼ਾਨਾ ਸੀ ਨਿੱਕਾ ਸੀ ਸਾਰਿਆਂ ਦਾ। ਅੱਛਾ ਤੇ ਵੱਡੇ ਦੋ ਦੇ ਭਰਾ ਵੱਡੇ ਹਨ। ਅੱਛਾ ਉਹ ਖਜ਼ਾਨਾ ਸੀ ਨਾ ਜਿਹੜਾ ਹੁਣ ਤੈਨੂੰ ਮੈਂ ਕਰ ਦੇਣਾ, ਹਾਂਜੀ ਉਹਨੂੰ ਵੀ ਇੱਕ ਜਗ੍ਹਾ ਸਦੋ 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 ਬਾਨੇ ਦੇ ਬਾਡੇ ਪਾਰ ਹੈ ਪਿੰਡ ਦਾ ਨਾਂ ਹੈ, ਪਿੰਡ ਦਾ ਨਾਂ। ਅੱਛਾ ਰਿਆਸਤ ਜੰਮੂ ਕਸ਼ਮੀਰ ਦਾ ਪਿੰਡ ਹੈ। ਹਾਂ ਤੇ ਉੱਥੇ ਇੱਕ ਜਗ੍ਹਾ ਪਈ ਸੀ। ਅੱਛਾ ਉਦੋਂ ਬੜੀਆਂ ਜਗ੍ਹਾ ਪਈਆਂ, ਸਾਰੇ ਪਿੰਡ ਚ 200 ਕਮਾਂ ਜ਼ਮੀਨ ਵਗਦੀ ਸੀ, 300 ਪਈ ਸੀ ਬਾਕੀ ਪਈ ਸੀ ਸਾਰੀ। ਅੱਛਾ ਉੱਥੇ ਇੱਕ ਸਾਡਾ ਚਾਚਾ ਲੱਗਦਾ ਸੀ ਬਰਗਵਾਲੀ ਦਾ ਨਾਂ ਸੀ, ਮੈਂ ਤੇ ਉਹ ਗਏ ਰਹੀਆਂ ਹੁਣ ਆਪ ਪਿੰਡ ਹੈ। ਅੱਛਾ ਰਿਆਸਤ ਚ ਉੱਥੇ ਕੰਮ ਸੀ, ਉੱਥੇ ਰਾਤ ਰਹਿੰਦੇ ਸੀ ਵੱਡੇ ਆਏ ਉਹ ਹਿੰਦੂ ਹਨ ਜਿਹੜੇ ਸਾਡੇ ਪਿੰਡਾਂ ਦੇ ਇਹਨਾਂ ਸਾਰਿਆਂ ਦਾ ਉੱਥੇ ਜਾ ਕੇ ਸੋਚਾਂ ਚ ਖਾਂਦੇ ਹਨ, ਕੋਈ ਧਿਆਉਣ ਆਉਣਾ ਹੁੰਦਾ ਗਾਈ ਮਹੀਂ ਦੇ ਸੂਗੇ ਦਾ ਤੇ ਉਹਨਾਂ ਚਿਰ ਨੀ ਖਾਣਾ, ਜਿੰਨਾ ਚਿਰ ਉੱਥੇ ਜਾ ਕੇ ਘਿਓ ਜਾਣ ਦੁੱਧ ਚਾੜਨਾ ਜਾਂ ਘਿਓ ਚਾੜਨਾ। ਅੱਛਾ ਦੇਖੋ ਜੀ ਤੇ ਉਹ ਠੀਕ ਸਾਰੀਆਂ ਮਸੀਤਾਂ ਚ ਤੇਲ ਪਾਉਂਦੇ ਹਨ ਹਿੰਦੂ। ਇੱਕ ਇੱਥੇ ਹੁੰਦਾ ਸੀ ਉਹ ਘੀਮ ਇੱਕ ਧੋਬਾ ਬੜੀ ਦਾ ਉਸ ਵਕਤ ਪਿੰਡ ਚ ਕਿਸੇ ਨੇ ਟੋਕਾ ਮਸ਼ੀਨ ਲਾਈ ਦੀ, ਟੋਕਾ ਮਸ਼ੀਨ ਲਾਈ ਦੀ ਕਿਸੇ ਨੇ ਇੱਥੇ? ਟੋਕਾ ਮਸ਼ੀਨ ਜੀ ਜੀ ਇਹ ਮੇਰੀ ਉਸ ਚਾਈਆਂ ਮਸ਼ੀਨ ਪਹਿਲਾਂ ਨੀ ਸੀ, ਪਹਿਲਾਂ ਨੀ ਪਹਿਲਾਂ ਹੱਥ ਨਾਲ ਟੋਕਾ ਮੈਂ ਵੀ ਕੋਈ ਦੱਸਾਂ ਜਗਵਾਂ ਸਾਂਦੇ। ਬਾਬਣਾ ਪਿੰਡ ਜੀ ਲਸਵਾੜਾ ਅੱਗੇ ਜਾ ਕੇ ਨਾ ਤੇ ਇੱਕ ਪਿੰਡ ਜੀ ਸੂਆ ਨਿਕਲਿਆ ਪਿੰਡ ਗਿਣਨਾ ਜੀ ਨਾ ਲਾਕਾ ਸਾਰਾ ਸਾਰਾ ਮੈਂ ਜਾਣਦਾ ਸਾਰਾ ਇਲਾਕਾ ਮੈਂ ਫਿਰ ਦੋ ਸਾਲ ਮੈਂ ਉਧਰ ਵਾਢੀ ਕੀਤੀ ਦੀ ਆ। ਅੱਛਾ ਸਲੈਰ ਸਲੈਰ ਦੇ ਵਿੱਚ? ਆਹੋ ਤੇ ਕਿਹੜਾ ਕਿਹੜਾ ਪਿੰਡ ਜਿੱਥੇ ਤੁਸੀਂ ਵਕਤ ਗੁਜ਼ਾਰਿਆ? ਬਸ ਦੋ ਸਾਲ ਸਲੈ ਪਿੰਡ ਆਲੇ ਦੁਆਲੇ ਚਾਰ ਵਜੇ ਜਾਂਦਾ। ਰਿਸ਼ਤੇਦਾਰੀ ਉੱਥੇ ਕੋਈ ਨਾਨਕੇ ਹੁਣ ਪਿੰਡ? ਹਾਂ ਨਾਨਕੇ ਪਿੰਡ ਸੀ ਜਾਂ ਰਿਸ਼ਤੇਦਾਰੀ ਸੀ ਵੈਸੇ? ਨਹੀਂ ਆਉਂਦੀ ਉਦੋਂ ਇਸ ਮੁਲਕ ਚ ਕੁਝ ਨੀ ਹੁੰਦਾ, ਘੱਟ ਹੀ ਹੁੰਦਾ ਫਸਲ ਤੇ ਵਾਢੀ ਕਰਨਾ ਇੱਧਰ ਚੜ ਜਾਣਾ ਹਿੰਦੁਸਤਾਨ ਚ ਤੇ ਫਿਰ ਅਸੋਂ ਕਦੇ ਜਾਣਾ ਇੱਧਰ ਫਿਰ ਲੋਹੇ ਦੀ ਵਾਢੀਆਂ ਕਰਨੀਆਂ। ਇਸ ਪਿੰਡ ਵਿੱਚ ਉਦੋਂ ਕਿਸੇ ਨੇ ਗੱਡਾ ਰੱਖਿਆ ਦਾ ਸੀ? ਗੱਡਿਆਂ ਕੋਲ ਤੱਕੀ ਹੈਗੀ ਬੰਦੇ ਕੋਲ, ਸਾਡੇ ਪਿੰਡ ਵੀ ਦੋ ਤਰ੍ਹਾਂ ਗੱਡੇ ਹਨ ਬਾਹਮਣਾ ਕੋਲ। ਠੀਕ ਹੈ
ਤੇ ਵਾਲਾ ਸਾਹਿਬ ਕੋ ਕਿੰਨੀ ਕੁ ਜ਼ਮੀਨ ਸੀ ਹਾਂ ਤੁਹਾਡੇ ਵਾਲਾ ਸਾਹਿਬ ਕੋ ਬਾਪੂ ਕੋ ਜ਼ਮੀਨ ਕਿੰਨੀ ਕੁ ਸੀ ਸਾਡੀ ਜਿੱਦੈ ਐਜ ਪਹਿਲਾਂ ਜੋਰ ਸੀ ਇੱਥੇ ਜੋਗੀ ਹੁੰਦੇ ਹਨ ਅੱਛਾ ਤੇ ਬਾਹਮਣ ਪਹਿਲਾਂ ਜੋਗੀ ਉਹਨਾਂ ਦਾ ਜੋਗੀਆਂ ਦਾ ਠੀਕ ਹੈ ਫਿਰ ਹੋਇਆ ਸਾਰਾ ਰਾਜਾਂ ਦਾ ਠੀਕ ਹੈ ਫਿਰ ਹੋਇਆ ਬਾਹਮਣ ਠੀਕ ਹੈ ਨਹੀਂ ਤੇ ਵਾਲ ਸਾਹਿਬ ਨੇ ਜੋਗ ਨਹੀਂ ਕੋਈ ਰੱਖੀ ਦੀ ਯੋਗਾ ਰੱਖੀ ਜਾਣ ਸਾਰੇ ਮੈਂ ਆਪੂ ਜੋਗ ਰੱਖੀ ਚੰਗੀ ਬਾਂਦਾ ਅੱਛਾ ਆਹੋ ਤੇ ਕਿਸੇ ਢਗਿਆ ਰੰਗ ਕਿਸਾਂ ਦੇ ਹਨ ਕਈਆਂ ਰੰਗਾਂ ਦੇ ਇੱਥੇ ਕੋਈ ਲੱਖਾਂ ਟੱਕੇ ਬਦਲੇ ਹੁੰਦਾ ਨਾ ਕੋਈ ਬੜੇ ਪਸੰਦੀਦਾ ਜੋੜੀ ਹੁੰਦੀ ਹੈ ਬੰਦੇ ਦੀ ਬਾਏ ਬਾਏ ਜੋ ਬੜੇ ਬੜੇ ਉਹ ਅੱਠਵਾਨ ਕਣਕ ਦੀ ਮਾਣੀ ਆ ਆਉਂਦੀ ਅੱਠਵਾਨ ਕਣਕ ਉਹ ਢਗੇ ਹਨ ਜਿਹੜੇ ਅੱਠ ਅੱਠਵਾਨ ਕਣਕ ਖਰਾਬ ਪੀ ਜਾਂਦੇ ਅੱਛਾ ਦਿਹਾੜੀ ਦੀ ਦਿਹਾੜੀ ਵੀ ਕਿਤੇ ਇੱਕੋ ਬਾਈ ਜੋ ਅੱਠਵਾਨ ਪੀ ਹਨ ਧਨੀ ਦੇ ਹਨ ਜਾਂ ਦੇਸੀ ਢਗੇ ਹਨ ਦੇਸੀ ਢਗੇ ਧਨੀ ਜਾਂਦੇ ਹਨ ਕੋਈ ਉਧਰੋਂ ਟਗੇ ਲਿਆ ਮੈਂ ਪੂਰੇ ਆਉਂਦਾ ਰਿਹਾ ਉਧਰੋਂ ਜਾ ਕੇ ਠੀਕ ਹੈ ਤੇ ਪਿੰਡ ਵਿੱਚ ਸਾਈਕਲ ਆ ਸੀਗੇ ਬੰਦੇ ਕੋਲ ਹਾਂ ਸਾਈਕਲ ਆ ਸੀਗੇ ਬੰਦੇ ਕੋਲ ਪਿੰਡ 'ਚ ਸਾਈਕਲ ਜੀ ਜੀ ਸਾਡੇ ਪਿੰਡ 'ਚ ਉੱਥੇ ਮਾਸਟਰ ਕੋਲ ਸਾਈਕਲ ਸੀ ਚਾਨੋ ਕੋਲ ਹੋਰ ਨਿੱਕੇ ਕੋਲ ਅੱਛਾ ਜੀ ਮਾਸਟਰ ਚਾਨੋ ਕੋਲ ਆ ਸੀ ਸਾਈਕਲ ਠੀਕ ਹੈ ਤੇ ਰੇਡੂਆ ਆ ਸੀਗੇ ਬੰਦੇ ਕੋਲ ਹਾਂ ਰੇਡੂਆ ਰੇਡੂਆ ਆ ਰੇਡੂਆ ਦਾ ਹੁਣ ਆਇਆ ਨਾ ਜੇ ਰੇਡੂਆ ਕਿੱਥੇ ਆ ਰਿਹਾ ਕੋਈ ਗੱਲ ਨਹੀਂ ਰੇਡੂਆ ਕੋਈ ਨਹੀਂ ਸੀ ਕੋਈ ਨਹੀਂ ਤੇ ਕੋਈ ਪਹਿਲਵਾਨ ਆ ਸੀ ਪਿੰਡ ਆਪਣੇ ਦਾ ਹਾਂ ਪਿੰਡ ਆਪਣੇ ਦਾ ਕੋਈ ਪਹਿਲਵਾਨ ਆਇਆ ਸੀ ਇੱਥੋਂ ਜੀ ਜੀ ਅਸੀਂ ਪਹਿਲਾਂ ਕੋਈ ਮੈਂ ਨੀ ਦੇਖਿਆ ਸਾਡੀ ਪਹਿਲਾਂ ਨੰਗਾ ਜੋਗੀ ਸੀ ਪਹਿਲਵਾਨ ਨੰਗਾ ਜੋਗੀ ਪਹਿਲਵਾਨ ਤੇ ਉਹਦੇ ਨਾਲ ਘੁਲਦਾ ਹੀ ਕੋਈ ਨੀ ਕੋਈ ਨੀ ਘੁਲਦਾ ਤੇ ਉਹ ਵੀ ਨੀ ਹਾਂ ਦੇਖਿਆ ਉਹਦੇ ਪਿਓ ਦੇਖਿਆ ਪੂਰੇ ਜਗਦਾ ਸੀ ਇੱਕ ਤੇ ਉਹਦੇ ਨਾਲ ਉਹਦੇ ਨਾਲ ਕੋਈ ਘੋਲਿਆ ਹੀ ਨੀ ਅੱਛਾ ਤੇ ਸ਼ਾਦੀ ਤੁਹਾਡੀ ਫਿਰ ਕਿੱਥੇ ਹੋਈ ਮੇਰੀ ਸ਼ਾਦੀ ਪਹਿਲਾਂ ਕਮਰੂ ਹੋਈ ਸੀ ਨਰਕੋਟੇ ਠੀਕ ਹੈ ਤੇ ਦੂਜੀ ਵਾਰੀ ਉੱਚੇ ਉੱਚੀ ਹੋਈ ਸੀ ਤੇ ਕੋਈ ਯਾਦ ਆ ਕਿ ਕਿੰਨੀ ਕੁ ਬਰਾਤ ਗਈ ਸੀ ਤੁਹਾਡੀ ਸਾਡੀ ਜੀ ਜੀ ਇਹ ਸਾਡੀ ਬਰਾਤ ਜੀ ਇੱਥੇ ਅੱਠ ਨੌ ਘਰ ਨਹੀਂ ਜਿਹੜੀ ਤੁਹਾਡੀ ਜੰਜ ਗਈ ਸੀ ਤੁਹਾਡਾ ਵਿਆਹ ਆਇਆ ਸੀ ਨਾ ਫਿਰ ਜੰਜ ਗਈ ਸੀ ਤੁਹਾਡੀ ਆਹੋ ਉਹ ਕਿੰਨੇ ਕੁ ਬੰਦੇ ਗਏ ਹਾਂ ਜਦ ਪਹਿਲਾਂ ਹੋਇਆ ਨਾ ਨਹੀਂ ਅੱਛਾ ਜਦ ਪਹਿਲਾਂ ਹੋਇਆ ਨਾ ਉਦੋਂ ਪੰਜ ਚਾਰ ਬੰਦੇ ਗਏ ਹਾਂ ਠੀਕ ਹੈ ਤੇ ਜਦ ਮੈਂ ਹੋਇਆ ਨਾ ਪਾਕਿਸਤਾਨ ਬਣੇ ਜੇ ਉਹਦੇ ਕੋਈ ਸੌ ਬੰਦਾ ਗਿਆ ਉਹ ਸੌ ਬੰਦਾ ਬਰਾਤ ਜਿਹੜੀ ਉਹ ਪੈਦਲ ਹੀ ਗਈ ਸੀ ਜਾਂ ਕਿਸੇ ਗੱਡੀ ਪੈਦਲ ਹੀ ਗਈ ਜਿਹੜਾ ਜਾਂਦਾ ਸੀ ਨਾ ਮੁੰਡਾ ਵਿਆਹ ਨਾ ਹਾਂਜੀ ਜੇ ਤੇਰੇ ਕੋਲ ਘੋੜੀ ਹੈ ਤੂੰ ਆਪਣੀ ਲੈ ਗਿਆ ਤੇ ਨਹੀਂ ਤੇ ਘੋੜੀਆਂ ਤੇ ਜਾਣਾ ਜਾਂ ਕਿਸੇ ਦੀ ਘੋੜੀ ਲੈ ਜਾਈ ਮੁੰਡੇ ਨੇ ਜਾਣਾ ਜਾਂ ਵਿਆਹ ਜਾਣਾ ਤੁਸੀਂ ਘੋੜੀ ਕਿਸੇ ਦੀ ਲੈ ਗਏ ਹੋ ਜਾਂ ਆਪਣੀ ਲੈ ਗਏ ਹੋ ਅਸੀਂ ਹਾਂ ਅਸੀਂ ਤੇ ਦੁਆਰੇ ਕਿਰਾਏ ਤੇ ਘੋੜਾ ਲੈ ਕੇ ਗਏ ਅੱਛਾ ਅੱਛਾ ਠੀਕ ਹੈ ਉਧਰੋਂ ਜਦੋਂ ਤੁਸੀਂ ਫਿਰ ਵਾਪਸ ਆਏ ਹੋ ਆਹੋ ਤੇ ਤੁਹਾਡੀ ਫੋਟੀ ਕਾਹ ਤੇ ਆਈ ਡੋਲੀਆਂ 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 ਜਾਂਦੇ ਹਨ ਉੱਥੇ ਜਾ ਕੇ ਬਰਾਤ ਨੂੰ ਫਿਰ ਕੀ ਖਿਲਾਇਆ ਸੀ ਉਹਨਾਂ ਨੇ ਹੁਣ ਜੀ ਜੀ ਰਾਤ ਨੂੰ ਦਾਲ ਦੇ ਚਾਵਲ ਰਾਤ ਰਹੀ ਸੀ ਬਰਾਤ ਹੈ ਆਹੋ ਠੀਕ ਤੇ ਦਿਨੇ ਘਿਓ ਬਣਾ ਤੇ ਪ੍ਰੀਏ ਬਣਾਉਂਦੇ ਰਹੇ ਠੀਕ ਹੈ ਅੱਛਾ ਬਹੁਤ ਸ਼ੁਕਰੀਆ ਅੱਲਾ ਪਾਕ ਤੁਹਾਨੂੰ ਖੁਸ਼ ਰੱਖੇ ਅਸੀਂ ਅੱਲਾ ਪਾਕ ਦਾ ਸ਼ੁਕਰ ਅਦਾ ਕਰਦੇ ਹਾਂ ਕਿ 103 ਸਾਲ ਦੀ ਉਮਰ ਦੇ ਵਿੱਚ ਵੀ ਅੱਲਾ ਪਾਕ ਨੇ ਤੁਹਾਨੂੰ ਸਿਹਤਮੰਦ ਰੱਖੇ ਦਾ ਔਰ ਅੱਲਾ ਪਾਕ ਅੱਗੇ ਅਸੀਂ ਦੁਆ ਕਰਦੇ ਹਾਂ ਕਿ ਤੁਹਾਨੂੰ ਹਮੇਸ਼ਾ ਅੱਲਾ ਪਾਕ ਸਿਹਤਮੰਦ ਰੱਖੇ ਅਸੀਂ ਕੋਸ਼ਿਸ਼ ਕਰਾਂਗੇ ਕਿ ਇੱਕ ਬੈਠਕ ਤੁਹਾਡੇ ਨਾਲ ਆ ਕੇ ਦੁਬਾਰਾ ਅਸੀਂ ਆਈਏ ਦੁਬਾਰਾ ਪੂਰੀ ਟੀਮ ਦੇ ਨਾਲ ਆਈਏ ਤੁਹਾਡੇ ਨਾਲ ਅਸੀਂ ਬੈਠਕ ਕਰੀਏ ਔਰ ਜਿੰਨੀਆਂ ਮਲੂਮਾਤ ਤੁਸੀਂ ਸਾਨੂੰ ਦੱਸੀਆਂ ਨੇ ਔਰ ਇਹ ਤੋਂ ਜ਼ਿਆਦਾ ਮਲੂਮਾਤ ਤੁਹਾਡੇ ਕੋਲ ਹਾਸਲ ਕਰੀਏ ਬਹੁਤ ਸ਼ੁਕਰੀਆ ਮਿਹਰਬਾਨੀ ਸਲਾਮ ਅਲੈਕੁਮ